पंजाब दे सूबा प्रधान हरजीत कौर पंजोला ने की प्रेस कॉन्फ्रेंस। आंगनवाड़ी केंद्र दिया रौनका वापस लेने 26 नवंबर नूं जेल भरो अंदोलन। जिहड़ियां पंजाब दीआं 54,000 आंगनवाड़ी वर्कर हैल्पर ने उन्हां विच तिखा रोस है ते जिस नूं लैके 26 नवंबर नूं जिहड़ा गा जेल भरो अंदोलन किया जाएगा और असी अपने जिहड़ियां आंगनवाड़ी दीआं रौनकां ने उस नूं बचाण वास्ते हर जिहड़ा संघर्ष दी रूपरेखा हैगी अगली उलीक दित्ती हैगी और उस तों वी अगे जेकर सरकार नहीं साडी सुणदी तां असी इस नूं होर वी तिखा करदे होए होर वी अगे तिक। आंगनवाड़ी मुलाजम यूनियन वालों फतेहगढ़ साहिब विखे सूबा पदरी मीटिंग करके आंगनवाड़ी केंद्रा दीआं रौनकां वापस लियाउण लई 26 नवंबर नूं जेल भरो अंदोलन दा ऐलान कीता गया। आंगनवाड़ी मुलाजम यूनियन सीटू पंजाब दे सूबा प्रधान हरजीत कौर पंजोला ने प्रेस कॉन्फ्रेंस नूं संबोधन करदिआं कहा कि इस 26 नवंबर नूं जेल भरो अंदोलन दीआं तैयारियां नूं लैके 18-19 नवंबर नूं जलंधर अते संगरूर विखे कन्वेंशनां कीतीआं जाणगीआं। आंगनवाड़ी मुलाजम यूनियन पंजाब सीटू दी सूबा प्रधान हरजीत कौर पंजोला अते जनरल सकत्तर सुभाष राणी ने कहा कि प्री प्राइमरी ICDS स्कीम दा अनिखड़ वांग है अते नवजन्मे बच्चे तों लै के 6 साल दे बच्चा दे चौहपक्षी विकास दी जिम्मेवारी आंगनवाड़ी केंद्रा द्वारा दित्तीआं जाण वालीआं संगठित बाल विकास सेवावां विच 6 सेवावां दे रूप विच तय कीतीआं गईआं। 2 अक्तूबर 1975 तों चली आ रही इस स्कीम द्वारा कुपोषण वर्गे भयानक रोगों ते काबू पाउण विच सफलता प्राप्त हुई पर अज सरकार दीआं नीतियां कारण इह स्कीम आप कुपोषित हो गई। दूजे पासे पंजाब सरकार ने इस स्कीम अते स्कीम नाल जुड़े होए 3 तों लैके 6 साल तक दे बच्चा दे चौहपक्षी विकास नूं रोल के रख दिता। असल दे विच केंद्र अते राज सरकारां इस स्कीम नूं चलाण विच अपने हथ पिछे खिच रहीआं ने। उन्हां कहा कि जिहड़ा केंद्र सरकार वल्लों 2020 सिक्ख्या नीति दा खरड़ा तैयार कीता गया ओह ICDS स्कीम अते इस नाल जुड़े होए लाभपात्रियां अते आंगनवाड़ी वर्कर हैल्परां लई होर वी घातक सिद्ध हो रहा है। यूनियन ने मांग कीती कि उस नूं बहाल करदे होए आंगनवाड़ी वर्कर दे 600 मिनी वर्कर 500 हैल्पर दे 300 रुपए तुरंत लागू कीते जाण। प्री प्राइमरी क्लासां ICDS दा अनिखड़ वांग है। 3 तों 6 साल तक दे बच्चे आंगनवाड़ी केंद्र दा शिंगार ने इस लई 3 तों 6 साल दे बच्चा दा दाखला आंगनवाड़ी केंद्र विच यकीनी बनाया जावे। आंगनवाड़ी वर्करा तो वादू काम लेने बंद किते जान। पिछले 2 सालों तो बकाया पई आंगनवाड़ी बिल्डिंगा दी किराए तुरंत जारी किते जान। सुपरवाइजर दी भर्ती जो लंबे समय तो लटक रही है उस नूं तुरंत जारी किया जावे। उन्हें कहा कि जेकर सरकार आंगनवाड़ी मुलाजम यूनियन दीआं मंगां ते अमल नहीं करदी तां संघर्ष नूं होर तिखा किया जाएगा जिस तों निकलण वाले सिट्टिआं दी जिम्मेवारी पंजाब सरकार दी होवेगी। असी जिहड़ी है 26 तरीक नूं असी जेल भरो अंदोलन दे विच असी अपने फतेहगढ़ साहब दे विच पूरे पंजाब दे विच असी जिहड़ी जेल भरो अंदोलन करांगे। जेकर पंजाब दी सरकार ने साडी जिहड़ी है 3 तों 6 साल दे बच्चे ने ते नाल ही साडे जिहड़े असी कुछ साडे फैसले आश्रय दी जिहड़ी नौकरी आ उहदे उह वी असी कहा वी जिहड़ी आश्रय नौकरी उहदे विच बिडो जिहड़ी इहनां रखी आ वी असी बिडो लाइन कट के वी आश्रित जां उहदी नूंह जां उहदी धी नूं जिहड़ी नौकरी दित्ती जावे जिहड़ा कि साडा पहला फैसला होया होया। नाल दी नाल जिहड़ी हैल्पर दी आ पहलां प्रमोशन ਸੀਗੀ ਹੁਣ ਪੰਜਾਬ ਦੀ ਸਰਕਾਰ ਨੇ ਵੀ ਹੈਲਪਰ ਦੀ ਜਿਹੜੀ ਪ੍ਰਮੋਸ਼ਨ ਆ ਦੂਜੇ ਨੰਬਰ ਦੇ ਉੱਤੇ ਕਰ ਦਿੱਤੀ ਆ ਅਤੇ ਨਾਲ ਹੀ ਜਿਹੜੀ ਹੈ ਵੀ ਉਹਨਾਂ ਨੇ ਜਿਹੜੀ ਬਦਲੀ ਉਹਨੂੰ ਪਹਿਲ ਦਿੱਤੀ ਆ ਅਤੇ ਅਸੀਂ ਇਹਦੇ ਵਿੱਚ ਮੰਗ ਕੀਤੀ ਆ ਕੱਲ੍ਹ ਸਾਡੇ ਸੈਕਟਰੀ ਸਾਹਿਬ ਨੂੰ ਜਿਹੜੀ ਪਹਿਲਾਂ ਸੀਗੀ ਹੈਲਪਰ ਦੀ ਪ੍ਰਮੋਸ਼ਨ ਉਸ ਨੂੰ ਪਹਿਲ ਦੇ ਆਧਾਰ 'ਤੇ ਲਿੱਤਾ ਜਾਵੇ ਨਹੀਂ ਤਾਂ ਵੀ ਜਿਹੜਾ ਅਸੀਂ ਇਹ ਜਿਹੜੀਆਂ ਜਿਹੜੇ ਸਾਡੇ 3-4 ਮਸਲੇ ਨੇ ਜੇ ਹੱਲ ਨਾ ਕੀਤੇ ਗਏ ਤਾਂ ਅਸੀਂ ਇਸ ਤੋਂ ਵੀ ਜਿਹੜਾ ਤਿੱਖਾ ਸੰਘਰਸ਼ ਕਰਾਂਗੇ ਆਉਣ ਵਾਲੀ ਸਰਕਾਰ ਨੂੰ ਇਹਦਾ ਹਰਜਾਨਾ ਭਰਨਾ। ਪ੍ਰੈਸ ਕਾਨਫਰੰਸ ਹੈਗਾ ਕੱਲ ਸਾਡੀ ਮੀਟਿੰਗ ਹੋਈ ਹੈਗੀ ਸਾਡੇ ਜਿਹੜੇ ਵਿਭਾਗ ਦੇ ਸੈਕਟਰੀ ਨੇਗੇ ਪੀ ਰਾਜੀ ਸ਼੍ਰੀਵਾਸਤਵ ਉਹਦੇ ਵਿੱਚ ਸਾਡੇ ਡਾਇਰੈਕਟਰ ਵੀ ਸੀਗੇ ਵਿਪੁਲ ਉਜਵਲ ਔਰ ਉਸ ਡਿਪਟੀ ਡਾਇਰੈਕਟਰ ਰੁਪਿੰਦਰ ਕੌਰ ਉਹਨਾਂ ਦੇ ਨਾਲ ਸਾਡੀ ਜਿਹੜੀ ਕੱਲ ਲਗਾਤਾਰ 3 ਘੰਟੇ ਜਿਹੜੀ ਹੈਗੀ ਉਹ ਬੈਠਕ ਚੱਲੀ ਬਟ ਉਸ ਬੈਠਕ ਦੇ ਵਿੱਚ ਕੁਛ ਵੀ ਜਿਹੜਾ ਹੈਗਾ ਸਿੱਟੇ ਜਿਹੜੇ ਨੇ ਨਹੀਂ ਨਿਕਲ ਕੇ ਆਏ ਹੈਗੇ ਅਤੇ ਉਸ ਸੰਬੰਧੀ ਜਿਹੜੇ ਹੈਗੇ ਅਸੀਂ ਅਗਲੀ ਜਿਹੜੀ ਤੁਹਾਨੂੰ ਪਤਾ ਕਿ ਆਂਗਨਵਾੜੀ ਮੁਲਾਜ਼ਮ ਯੂਨੀਅਨ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਵਿੱਚ ਹੈਗੀ ਔਰ ਸਾਡੇ ਸੰਘਰਸ਼ ਦਾ ਜਿਹੜਾ ਮੇਨ ਪੁਆਇੰਟ ਹੈਗਾ ਉਹ ਹੈਗਾ ਸਾਡੇ ਪ੍ਰੀ ਸਕੂਲ ਦੇ ਬੱਚੇ ਅਤੇ ਜਿਹੜੇ ਪ੍ਰੀ ਸਕੂਲ ਐਜੂਕੇਸ਼ਨ ਹੈਗੀ ਉਹ ICDS ਦਾ ਇੱਕ ਮੁੱਖ ਪਾਰਟ ਹੈਗਾ
ਤੇ ICDS ਦੀਆਂ 6 ਸੇਵਾਵਾਂ ਦੇ ਵਿੱਚ ਪ੍ਰੀ ਸਕੂਲ ਐਜੂਕੇਸ਼ਨ ਵੀ ਇੱਕ ਸੇਵਾ ਸਾਡੀ ਸ਼ਾਮਿਲ ਹੈਗੀ ਤੇ ਜਿਸ ਦੇ ਤਹਿਤ ਆਂਗਨਵਾੜੀ ਕੇਂਦਰਾਂ ਵਿੱਚੋਂ ਇਹ ਸੇਵਾਵਾਂ ਜਿਹੜੀਆਂ ਨੇ ਖਤਮ ਕਰਕੇ ਪ੍ਰੀ ਨਰਸਰੀ ਸ਼ੁਰੂ ਕਰਕੇ ਸਕੂਲਾਂ ਦੇ ਵਿੱਚ ਇਸ ਨੂੰ ਭੇਜਿਆ ਜਾ ਰਿਹਾ ਹੈਗਾ ਇਹ ਲਗਾਤਾਰ ਜਦੋਂ ਪਹਿਲਾਂ ਅਕਾਲੀ ਸਰਕਾਰ ਵੀ ਸੀ ਉਸ ਟਾਈਮ ਵੀ ਇਹ ਜਿਹੜਾ ਫੈਸਲਾ ਆਇਆ ਸੀਗਾ ਤਾਂ ਲੰਬਾ ਸੰਘਰਸ਼ ਵਿੱਢ ਕੇ ਉਦੋਂ ਉਹਨਾਂ ਨੂੰ ਇਹ ਫੈਸਲਾ ਵਾਪਸ ਲੈਣਾ ਪਿਆ ਸੀ ਪਰ ਠੀਕ ਇੱਕ ਸਾਲ ਬਾਅਦ 2017 ਵਿੱਚ 21 ਸਤੰਬਰ 2017 ਨੂੰ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਮੁੜ ਤੋਂ ਫੈਸਲਾ ਕੀਤਾ ਪ੍ਰੀ ਪ੍ਰਾਇਮਰੀ ਕਲਾਸਾਂ ਨੂੰ ਸਕੂਲਾਂ ਵਿੱਚ ਸ਼ੁਰੂ ਕਰਨ ਦਾ ਜਦੋਂ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਅਜੇ ਕਿਤੇ ਵੀ ਇਸ ਫੈਸਲੇ ਨੂੰ ਲਾਗੂ ਨਹੀਂ ਕੀਤਾ ਗਿਆ ਹੈਗਾ ਨਵੀਂ ਸਿੱਖਿਆ ਨੀਤੀ ਦੇ ਤਹਿਤ ਜੋ ਫੈਸਲਾ ਆਇਆ ਹੈਗਾ ਉਹਦੇ ਵਿੱਚ 0 ਤੋਂ ਲੈ ਕੇ 4 ਸਾਲ ਤੱਕ ਦੇ ਜਿਹੜੇ ਬੱਚੇ ਨੇਗੇ ਉਹਨਾਂ ਨੂੰ ਆਂਗਨਵਾੜੀ ਕੇਂਦਰਾਂ ਵਿੱਚ ਹੀ ਜਿਹੜੀਆਂ ਸੇਵਾਵਾਂ ਨੇ ਪ੍ਰਦਾਨ ਕੀਤੀਆਂ ਜਾਣਗੀਆਂ ਅਤੇ 4 ਸਾਲ ਤੋਂ ਲੈ ਕੇ ਜਿਹੜਾ 6 ਸਾਲ ਦਾ ਬੱਚਾ ਹੈਗਾ ਉਹ ਪ੍ਰੀ ਸਕੂਲ ਐਜੂਕੇਸ਼ਨ ਦੇ ਲਈ ਅੱਗੇ ਸਕੂਲ ਦੇ ਵਿੱਚ 4-4-6 ਦਾ ਜਿਹੜਾ ਉਹਨਾਂ ਨੇ ਅਪਣਾਇਆ ਹੈਗਾ ਉਸ ਦੇ ਵਿੱਚ ਉਹਨਾਂ ਨੂੰ ਸ਼ਾਮਿਲ ਕੀਤਾ ਜਾਏਗਾ ਪਰ ਪੰਜਾਬ ਸਰਕਾਰ ਇਸ ਦੇ ਉਲਟ ਕਰ ਰਹੀ ਹੈਗੀ ਪੰਜਾਬ ਦੇ ਵਿੱਚ 26 ਨਵੰਬਰ 2017 ਨੂੰ ਜਿਹੜਾ ਹੈਗਾ ਬੜੇ ਲੰਬੇ ਸੰਘਰਸ਼ ਲੜਨ ਤੋਂ ਬਾਅਦ ਆਂਗਨਵਾੜੀ ਵੱਲੋਂ ਇੱਕ ਜਿਹੜੇ ਵਿਧਾਨ ਸਭਾ ਦੇ ਫੈਸਲੇ ਨੂੰ ਮੁੜ ਵਾਪਸ ਕਰਵਾਇਆ ਗਿਆ ਸੀ ਅਤੇ ਉਹਦੇ ਵਿੱਚ ਇਹ ਫੈਸਲਾ ਹੋਇਆ ਸੀਗਾ ਕਿ ICDS ਅਤੇ ਸਿੱਖਿਆ ਵਿਭਾਗ ਮਿਲ ਕੇ ਜਿਹੜਾ ਹੈਗਾ ਇਸ ਨੂੰ ਚਲਾਉਣਗੇ ਅਤੇ ਜਿਹੜੀਆਂ ਆਂਗਨਵਾੜੀ ਵਰਕਰ ਨੇਗੀਆਂ ਉਹ ਬੱਚਿਆਂ 0 ਤੋਂ ਲੈ ਕੇ 6 ਸਾਲ ਤੱਕ ਦੇ ਬੱਚਿਆਂ ਦੀ ਦੇਖਭਾਲ ਕਰਨਗੀਆਂ ਅਤੇ ਉਹਨਾਂ ਨੂੰ 2 ਘੰਟੇ ਵਾਸਤੇ ਐਜੂਕੇਸ਼ਨ ਦੇਣ ਵਾਸਤੇ ਜਿਹੜੇ ਅਧਿਆਪਕ ਨੇਗੇ ਉਹ ਆਂਗਨਵਾੜੀ ਕੇਂਦਰਾਂ ਵਿੱਚ ਆਉਣਗੇ ਪਰ ਹੋ ਇਸ ਦੇ ਬਿਲਕੁਲ ਉਲਟ ਰਿਹਾ ਹੈਗਾ ਉਹ ਸਰਕਾਰ ਜਿਹੜੀ ਹੈਗੀ ਪ੍ਰਸ਼ਾਸਨ ਜਿਹੜਾ ਹੈਗਾ ਸਿੱਖਿਆ ਵਿਭਾਗ ਹੈਗਾ ਉਹ ਆਪਣੇ ਹੀ ਜਿਹੜੇ ਫੈਸਲੇ ਨੇ ਉਹਦੇ ਤੋਂ ਮੁੱਕਰ ਰਿਹਾ ਹੈਗਾ ਅਤੇ ਇਸ ਕਰਕੇ ਜਿਹੜੇ ਜਿਹੜੀਆਂ ਪੰਜਾਬ ਦੀਆਂ 54,000 ਆਂਗਨਵਾੜੀ ਵਰਕਰ ਹੈਲਪਰ ਨੇ ਉਹਨਾਂ ਵਿੱਚ ਤਿੱਖਾ ਰੋਸ ਹੈ ਅਤੇ ਜਿਸ ਨੂੰ ਲੈ ਕੇ 26 ਨਵੰਬਰ ਨੂੰ ਜਿਹੜਾ ਹੈਗਾ ਜੇਲ੍ਹ ਭਰੋ ਅੰਦੋਲਨ ਕੀਤਾ ਜਾਏਗਾ ਔਰ ਅਸੀਂ ਆਪਣੇ ਜਿਹੜੀਆਂ ਆਂਗਨਵਾੜੀ ਦੀਆਂ ਰੌਣਕਾਂ ਨੇ ਉਸ ਨੂੰ ਬਚਾਉਣ ਵਾਸਤੇ ਹਰ ਜਿਹੜਾ ਸੰਘਰਸ਼ ਦੀ ਰੂਪਰੇਖਾ ਹੈਗੀ ਅਗਲੀ ਉਲੀਕ ਦਿੱਤੀ ਹੈਗੀ ਔਰ ਉਸ ਤੋਂ ਵੀ ਅੱਗੇ ਜੇਕਰ ਸਰਕਾਰ ਨਹੀਂ ਸਾਡੀ ਸੁਣਦੀ ਤਾਂ ਅਸੀਂ ਇਸ ਨੂੰ ਹੋਰ ਵੀ ਤਿੱਖਾ ਕਰਦੇ ਹੋਏ ਹੋਰ ਵੀ ਅੱਗੇ ਤਿੱਖ ਚੜ੍ਹਦੀ ਕਲਾ ਟਾਈਮ ਟੀਵੀ ਲਈ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਤੇ ਲੇਟੈਸਟ ਅਪਡੇਟ ਪਾਉਣ ਲਈ ਪ੍ਰੈਸ ਕਰੋ ਬੈਲ ਆਈਕਨ